ਦਰਸ਼ਕੋ ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਦੂਸਰੇ ਸੈਗਮੈਂਟ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਮੌਲਾਨਾ ਆਜ਼ਾਦ ਨੈਸ਼ਨਲ ਯੂਨੀਵਰਸਿਟੀ ਦੇ ਜਿਹੜੇ ਇੱਕ ਪ੍ਰੋਫੈਸਰ ਨੇ ਇੱਕ ਬਹੁਤ ਹੀ ਖੂਬਸੂਰਤ ਜਿਹੜਾ ਹੈ ਉਹ ਲੇਖ ਮੌਜੂਦਾ ਕਿਸਾਨ ਸੰਘਰਸ਼ ਦੇ ਬਾਰੇ ਲਿਖਦਿਆਂ ਇਸ ਸਵਾਲ ਦਾ ਜਵਾਬ ਦਿੱਤਾ ਹੈ ਕਿ ਕਿਸਾਨਾਂ ਦੇ ਸੰਘਰਸ਼ ਦੀ ਜਿਹੜੀ ਅਗਵਾਈ ਹੈ ਉਹ ਪੰਜਾਬ ਦੇ ਸਿੱਖ ਕਿਉਂ ਕਰ ਰਹੇ ਨੇ। ਸੋ ਇਸ ਲੇਖ ਵਿੱਚ ਸਿੱਖ ਧਰਮ ਦੀ ਫਿਲਾਸਫੀ ਅਤੇ ਸਿੱਖ ਧਰਮ ਨੂੰ ਸਿੱਖ ਕੌਮ ਨੂੰ ਜਿਹੜਾ ਹੈ ਉਹ ਵਡਿਆਇਆ ਗਿਆ ਹੈ। ਸੋ ਇਸ ਲੇਖ ਦੇ ਵਿੱਚ ਕੀ ਹੈ ਅਸੀਂ ਡਾਕਟਰ ਸਾਹਿਬ ਕੋਲੋਂ ਉਹਨਾਂ ਦੇ ਵਿਚਾਰ ਜਾਣਦੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਨਾਲ ਇਸੇ ਤਰ੍ਹਾਂ ਹੀ ਬਣੇ ਰਹਿਣਾ। ਦੇਖਣ ਸੁਣਨ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ ਇਸ ਲੇਖ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਜਿਵੇਂ ਅਸੀਂ ਅੱਗੇ ਵੀ ਇਹ ਜ਼ਿਕਰ ਕੀਤਾ ਸੀ ਕਿ ਬੇਸ਼ੱਕ ਮੋਰਚਾ ਆਉਣ ਵਾਲੇ ਪੀਰੀਅਡ 'ਚ ਕੀ ਸੂਰਤ ਅਖਤਿਆਰ ਕਰੇਗਾ ਇਸ ਬਾਰੇ ਤਾਂ ਕਿਆਸ ਰਾਈਆਂ ਹੀ ਹੋ ਸਕਦੀਆਂ ਨੇ ਕਿ ਕੌਣ ਕਿਹਨੂੰ ਵੀਅਰ ਡਾਊਨ ਕਰੇਗਾ, ਕੌਣ ਕਿਹਦੀ ਅੱਖ ਪਹਿਲਾਂ ਝਮਕੇਗੀ ਜਾਂ ਕਿਹਦੀਆਂ ਨਰਵਸ ਦੇ ਉੱਤੇ ਪਹਿਲਾਂ ਪ੍ਰੈਸ਼ਰ ਪਏਗਾ। ਪਰ ਇਸ 'ਚ ਕੋਈ ਸ਼ੱਕ ਨਹੀਂ ਕਿ ਇਹਨਾਂ 35-36 ਦਿਨਾਂ ਨੇ ਸਿੱਖ ਕੌਮ ਦਾ ਬੈਸਟ ਜਿਹੜਾ ਹੈ ਉਸ ਨੂੰ ਦੁਨੀਆ ਦੇ ਸਾਹਮਣੇ ਉਜਾਗਰ ਕੀਤਾ ਔਰ ਜਿਹੜੀ ਸਾਡੀ ਮੁਸਤਕਬਲ ਦੀ ਖਾਲਿਸਤਾਨ ਦੀ ਗੱਲ ਹੈ, ਖਾਲਿਸਤਾਨ ਦਾ ਕਨਸੈਪਟ ਵੀ ਔਰ ਖਾਲਿਸਤਾਨ ਦੇ ਵਿੱਚ ਕਿਵੇਂ ਖਾਲਸੇ ਦੀਆਂ ਇਹੀ ਵੈਲਿਊਜ਼ ਦੇਗ ਤੇ ਫਤਿਹ ਦੀਆਂ ਕਿਵੇਂ ਜਿਹੜੀਆਂ ਨੇ ਉਹ ਇੰਪਲੀਮੈਂਟ ਹੋਣਗੀਆਂ, ਉਹ ਜਿਵੇਂ ਇਹਨਾਂ 35 ਦਿਨਾਂ 'ਚ 20 ਤੋਂ 25 ਮੀਲ ਦੇ ਦਾਇਰੇ ਦੇ ਵਿੱਚ ਇੱਕ ਸ਼ਹਿਰ ਵਸਾ ਦਿੱਤਾ ਹੈ ਜਿੱਥੇ ਮਾਡਰਨ ਦੁਨੀਆ ਦੀ ਹਰ ਸਹੂਲਤ ਜਿਹੜੀ ਡਿਵੈਲਪਡ ਕੰਟਰੀਜ਼ ਦੇ ਵਿੱਚ ਲੋਕ ਮਾਣਦੇ ਨੇ ਉਹ ਵੀ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਹੈ। ਔਰ ਇੱਕ ਵਲੰਟੀਅਰ ਸਰਵਿਸ ਦਾ ਕਨਸੈਪਟ 7 ਲੱਖ ਬੰਦੇ ਨੂੰ ਡੀਲ ਕਰਨਾ ਔਰ ਕਿ ਉਹਨਾਂ ਦੇ ਵਿੱਚ ਬਜ਼ੁਰਗ ਨੇ, ਮਾਤਾਵਾਂ ਨੇ, ਫਰੀਜ਼ਿੰਗ ਟੈਂਪਰੇਚਰ ਨੇ ਔਰ ਇਸ ਸਾਰੇ ਚੋਂ ਇਸ ਕਿਸਮ ਦਾ ਡਿਸਪਲਿਨ, ਨਹੀਂ ਤਾਂ 200 ਦੀ ਭੀੜ ਹੋਏ ਤਾਂ ਪੁਲਿਸ ਵਾਲਾ ਡੰਡਾ ਲੈ ਕੇ ਖਲੋਤਾ ਹੁੰਦਾ, ਜਿੱਥੇ ਪੁਲਿਸ ਨੇੜੇ ਤੇੜੇ ਨਾ ਹੋਏ ਔਰ ਇਹ ਸੈਲਫ ਜਿਹੜੀ ਡਿਸਪਲਿਨਡ ਲੋਕ, ਕਿਉਂਕਿ ਬਹੁਤ ਵਾਰ ਪੰਜਾਬ ਦੇ ਹਵਾਲੇ ਨਾਲ ਗੱਲ ਹੁੰਦਿਆਂ ਜਾਂ ਸਿੱਖਾਂ ਦਾ ਤੱਤਾ ਸੁਭਾਅ ਜਾਂ ਗਰਮ ਜਾਂ ਮਾਰ ਕੁੱਟਣ ਦੇ ਵਿੱਚ ਤਗੜੇ ਨੇ, ਇਹ ਤਾਂ ਦੁਨੀਆ ਨੂੰ ਪਤਾ ਹੈ। ਪਰ ਜੇ ਸ਼ਾਂਤਮਈ ਦੀ ਗੱਲ ਵੀ ਹੈ, ਅਮਨ ਦੇ ਨਾਲ ਕਿਵੇਂ ਜਿਹੜਾ ਉਹ ਲੱਖਾਂ ਨੂੰ ਕੰਟਰੋਲ 'ਚ ਰੱਖ ਕੇ ਵੀ ਜਿਹੜਾ ਉਹ ਆਪਣੀ ਗੱਲ, ਜ਼ਿੱਦ ਔਰ ਫਤਿਹ ਦੀ ਫੀਲਿੰਗ ਇਹ ਸਾਹਮਣੇ ਰਹਿ ਸਕਦੀ ਹੈ, ਇਹ ਇਸ ਦੇ ਵਿੱਚ ਆਇਆ। ਔਰ ਮੈਂ ਜਿਵੇਂ ਅੱਗੇ ਵੀ ਕਿਹਾ ਸੀ ਕਿ ਬਹੁਤ ਕੁਝ ਇਸ ਵੇਲੇ ਲਿਖਿਆ ਜਾ ਰਿਹਾ। ਇੱਕ ਪਾਸੇ ਤਾਂ ਕ੍ਰੀਏਟਿਵ ਪੋਇਟਰੀ ਦਾ ਜ਼ਿਕਰ ਹੈ, ਪਰ ਹੁਣ ਦੂਸਰਿਆਂ ਵੱਲੋਂ ਵੀ ਔਰ ਇਸ ਵੇਲੇ ਅਜੇ ਵੀ ਵਰਲਡ ਮੀਡੀਆ 'ਚ ਵੀ, ਬੇਸ਼ੱਕ ਉਹ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਜ਼, ਗਾਰਡੀਅਨ, ਪਹਿਲਾਂ ਕਿੰਨੇ ਕੁ ਇਸ਼ੂਜ਼ ਜਿਹੜੇ ਨੇ ਉਹਨਾਂ ਨੂੰ ਇਸ ਲੈਵਲ ਦੇ ਉੱਤੇ ਹਾਈਲਾਈਟ ਕੀਤਾ। ਸੋ ਇਹ ਅਜੇ ਵੀ ਔਰ ਜਿਹੜੇ ਇੰਡੀਪੈਂਡੈਂਟ ਜਿਨ੍ਹਾਂ ਦੇ ਵਿੱਚ ਐਂਥਰੋਪੋਲੋਜਿਸਟ ਨੇ, ਸੋਸ਼ਲ ਸਾਇੰਸਿਸ ਪੜ੍ਹਨ ਵਾਲੇ ਨੇ, ਉਹ ਦੇਖ ਰਹੇ ਨੇ ਕਿ 6 ਸਾਲ 'ਚ ਜਦੋਂ ਤੋਂ ਇਹ ਮੋਦੀ ਨੇ ਆਪਣਾ ਜਗਨਨਾਥ ਦਾ ਰੱਥ ਜਿਹੜਾ ਜਗਰਨੌਟ ਜਿਹਨੂੰ ਕਹਿੰਦੇ ਨੇ ਉਹ ਛੱਡਿਆ, ਸਭ ਨੂੰ ਦਰੜ ਕੇ ਰੱਖ ਦਿੱਤਾ ਹੈ। ਇਸ ਕਿਸਮ ਦੇ ਕਾਨੂੰਨ ਉਹ CAA ਹੋਏ, ਦੂਸਰਾ ਕਸ਼ਮੀਰ ਦਾ ਜੋ ਹਸ਼ਰ ਕੀਤਾ ਕਿ ਜੇ ਆਪੋਜੀਸ਼ਨ ਹੋਈ ਵੀ ਕਿਵੇਂ ਉਹਨਾਂ ਨੂੰ ਮੈਲਾਈਨ ਵੀ ਕੀਤਾ, ਬਦਨਾਮ ਵੀ ਕੀਤਾ, ਡਰਾਇਆ ਵੀ। ਸ਼ਾਹੀਨ ਬਾਗ ਤਾਂ ਕੋਵਿਡ-19 ਦੇ ਬਹਾਨੇ ਜਿਹੜਾ, ਔਰ ਜੇ ਕੋਵਿਡ-19 ਆਇਆ ਤਾਂ ਉਹਨੂੰ ਵੀ ਜਿਹਾਦੀ ਬਣਾ ਦਿੱਤਾ, ਤਬਲੀਗੀਆਂ ਨਾਲ ਜੋੜ ਦਿੱਤਾ। ਤੇ ਉਹ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਈਵਨ ਭਾਰਤ ਦੇ ਦੂਸਰੇ ਹਿੱਸਿਆਂ ਜਿਨ੍ਹਾਂ ਦੇ ਮਨਾਂ 'ਚ ਸਿੱਖਾਂ ਦਾ ਇਮੇਜ ਜਾਂ ਮੀਡੀਆ ਨੇ ਜੋ ਪਿਛਲੇ 30 ਸਾਲ 'ਚ ਖੜਾ ਕੀਤਾ, ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ ਜਾਂ ਪਾਕਿਸਤਾਨ ਨਾਲ ਜੋੜ ਦਿਓ, ISI ਦੇ ਏਜੰਟ ਬਣਾ ਦਿਓ। ਔਰ ਮੈਂ ਇਹ ਦੇਖ ਰਿਹਾ ਕਿ ਇੰਨੀ ਚੰਗੀ ਸਮਝ ਵਾਲੀਆਂ ਲਿਖਤਾਂ ਆ ਰਹੀਆਂ ਨੇ ਔਰ ਅੱਜ ਮੈਂ ਰੋਕ ਨਹੀਂ ਸਕਿਆ ਆਪਣੇ ਆਪ ਨੂੰ ਕਿ ਵੀ ਇੱਕ ਸੈਗਮੈਂਟ ਮੈਂ ਇਸ ਲੇਖ ਦੇ ਨੂੰ ਡਿਸਕਸ ਕਰਨ ਤੇ ਦਿਆਂ। ਔਰ ਇਹ ਡਾਇਰੈਕਟਰ ਨੇ, ਇਹਨਾਂ ਦਾ ਨਾਂ ਹੈ ਮਿਸਟਰ ਕਾਂਚਾ ਇਲੀਆ ਸ਼ੈਫਰਡ ਔਰ ਇਹ ਮੌਲਾਨਾ ਆਜ਼ਾਦ ਨੈਸ਼ਨਲ ਯੂਨੀਵਰਸਿਟੀ ਹੈ ਹੈਦਰਾਬਾਦ 'ਚ। ਉਹਦੇ 'ਚ ਡਾਇਰੈਕਟਰ ਨੇ ਸੈਂਟਰ ਫਾਰ ਦ ਸਟੱਡੀ ਆਫ ਸੋਸ਼ਲ ਐਕਸਕਲੂਜਨ ਐਂਡ ਇਨਕਲੂਸਿਵ ਪਾਲਿਸੀ। ਸੋ ਇਹਨਾਂ ਦਾ ਮਹਿਕਮਾ ਇਹ ਦੱਸਦਾ ਹੈ ਕਿ ਇਹ ਜਦੋਂ ਵੀ ਸਮਾਜ 'ਚ ਵਰਤਾਰਾ ਉਹ ਦੇਖ ਰਹੇ ਨੇ ਵੀ ਇਹ ਐਕਸਕਲੂਸਿਵ ਜਿਹੜੇ ਰਾਈਟਸ ਦੇ ਥੱਲੇ ਬਾਕੀਆਂ ਨੂੰ ਕੱਢਣ ਵਾਲੇ ਕੌਣ ਨੇ, ਕਿਹੜੀਆਂ ਇੰਸਟੀਟਿਊਸ਼ਨਸ ਜਾਂ ਅਦਾਰੇ ਜਾਂ ਫੇਥ ਇਨਕਲੂਸਿਵ ਨੇ। ਔਰ ਉਹਨਾਂ ਨੇ ਜੋ ਟਾਈਟਲ ਦਿੱਤਾ ਆਪਣੀ ਲਿਖਤ ਦਾ, ਉਸ ਨੂੰ ਹੀ ਮੈਂ ਵੀ ਟਾਈਟਲ ਬਣਾਇਆ, ਵਾਈ ਦਾ ਫਾਰਮਰਸ ਪ੍ਰੋਟੈਸਟ ਇਜ਼ ਲੈਡ ਬਾਈ ਸਿੱਖਸ ਆਫ ਪੰਜਾਬ। ਹੁਣ ਸਵਾਲ ਹੈ ਵੀ 2% ਨੇ ਸਿੱਖ, ਪੰਜਾਬ ਦਾ ਰਕਬਾ ਵੀ ਜਿੰਨਾ ਕਿ ਈਵਨ ਹਰਿਆਣੇ ਦਾ ਵੀ ਜੋੜ ਲਓ ਕਿਸਾਨੀ ਦੇ ਲਿਹਾਜ਼ ਨਾਲ, ਤੇ ਸਿਰਫ 2% ਨੇ
ਜਿਹੜੇ ਉਸ ਰਕਬੇ 'ਚ ਖੇਤੀਬਾੜੀ ਹੁੰਦੀ ਹੈ ਜੀ ਕਿ 98% ਲੋਕ ਵੱਡੀਆਂ ਸਟੇਟਾਂ ਮਹਾਰਾਸ਼ਟਰ ਯੂਪੀ ਮੱਧ ਪ੍ਰਦੇਸ਼ ਉੱਥੋਂ ਦਾ ਕਿਉਂ ਨਹੀਂ ਲੀਡ ਕਰ ਰਹੇ, ਸਿੱਖ ਕਿਉਂ ਲੀਡ ਕਰ ਰਹੇ ਨੇ। ਔਰ ਫਿਰ ਉਹਨਾਂ ਨੇ ਕਿਹਾ ਵੀ ਬੇਸ਼ੱਕ 80s ਦੇ ਵਿੱਚ ਖਾਲਿਸਤਾਨ ਦੀ ਮੂਵਮੈਂਟ ਜਿਹੜੀ ਹੈ ਉਸ ਦੀ ਸਪੋਰਟ ਸੀ ਪੰਜਾਬ ਦੇ ਸਿੱਖਾਂ 'ਚ, ਪਰ ਜਿਹੜਾ ਹੁਣ ਮੋਦੀ ਦੇ ਫਾਰਮੂਲਾ ਨੇ ਇਹ ਇੱਕ ਐਸਾ ਕਾਜ਼ ਹੈ ਜਿਹਨੂੰ ਸਿੱਖ ਜਦੋਂ ਲੀਡ ਕਰ ਰਹੇ ਨੇ ਤੇ ਉਹਨਾਂ ਦੀ ਸਪੋਰਟ ਵੀ ਚਾਰ ਚੁਫੇਰਿਓਂ ਪੂਰਨ ਹੋ ਰਹੀ ਹੈ। ਔਰ ਮੈਂ ਉਹਨਾਂ ਦਾ ਕੁਝ ਹਿੱਸਾ ਉਹਨਾਂ ਦੀ ਜ਼ਬਾਨ 'ਚ ਹੀ ਕਿਉਂਕਿ ਕਈ ਵਾਰੀ ਲਫ਼ਜ਼ਾਂ ਦੀ ਖੂਬਸੂਰਤੀ ਜਿਵੇਂ ਹੁੰਦੀ ਹੈ ਉਹਦੇ 'ਚ ਜਿਹੜੇ ਸਾਡੇ ਅੰਗਰੇਜ਼ੀ ਔਰ ਪੰਜਾਬੀ ਦੋਨੋਂ ਸਮਝਦੇ ਨੇ ਉਹ ਇੰਜੋਏ ਕਰ ਸਕਦੇ ਨੇ। ਉਹਨਾਂ ਨੇ ਸ਼ੁਰੂਆਤ ਹੀ ਇੱਥੋਂ ਕੀਤੀ। The ongoing farmers' protest against Narendra Modi government's new agriculture laws is not just a battle to secure a legal guarantee for minimum support price or seek repeal of the three legislations. The battle is also to stop India's rich capitalists from smuggling out farmers' labor power without paying the cost. And there are several reasons why farmers from Sikh community are in the forefront. ਉਹਨਾਂ ਨੇ ਕਿਹਾ ਜੀ ਇਕੱਲਾ 3 ਕਾਨੂੰਨਾਂ ਜਾਂ ਮਿਨੀਮਮ ਸਪੋਰਟ ਪ੍ਰਾਈਸ ਦਾ ਨਹੀਂ ਹੈ, ਜਿਹੜਾ ਭਾਰਤ ਦਾ ਵਪਾਰੀ ਅਮੀਰ ਬੰਦਾ ਜਿਹੜਾ ਕੈਪੀਟਲਿਸਟ ਹੈ, ਜਿਹੜਾ ਉਹਨਾਂ ਦੀ ਤਾਕਤ ਨੂੰ ਐਕਸਪਲੋਇਟ ਲੇਬਰ ਔਰ ਉਸ ਨੂੰ ਜਿਹੜਾ ਸਮਗਲ ਆਊਟ ਕਰ ਰਿਹਾ ਸੀ ਉਹਨਾਂ ਦੀ ਲੇਬਰ ਪਾਵਰ ਨੂੰ ਬਿਨਾਂ ਉਹਨਾਂ ਦੀ ਕੀਮਤ, ਉਹਨਾਂ ਨੂੰ ਵੀ ਨੱਥ ਪਾਉਣ ਲਈ ਹੈ। ਪਰ ਇਸ ਦੀ ਅਗਵਾਈ ਸਿੱਖ ਕਿਸਾਨ ਕਰ ਰਹੇ ਨੇ। The Sikh farmers of Punjab were the first to grasp the danger when Parliament passed the 3 controversial bills in a great hurry without a discussion or taking farmers unions into। ਉਹਨਾਂ ਨੇ ਕਿਹਾ ਜੀ ਸਿਰਫ ਇਹ ਸਿੱਖ ਸੀ ਜਿਨ੍ਹਾਂ ਨੇ ਇੱਕਦਮ ਸਮਝ ਲਿਆ ਜਦੋਂ ਕਾਲੀ ਜਿਹਨਾਂ ਨੇ ਪਾਰਲੀਮੈਂਟ 'ਚ ਕੀਤਾ ਕਿ ਵੀ ਇਹ ਕਿੱਧਰ ਨੂੰ ਲਿਜਾਏਗਾ। ਫਿਰ ਉਹਨੇ ਕਿਹਾ the last time Sikhs of Punjab were locked in battle with the government was in the early 1960s when Indira Gandhi administration had sent troops into the state to curtail the rising insurgency. But if the emerging Khalistan movement restricted wider support then, the Sikh farmers now have a worthy cause and they have galvanized the country's farming community and generated nationwide support. They will go down in India's history as the frontline heroes of the farmers movement. ਉਹਨੇ ਕਿਹਾ ਜੀ 1980 ਚ ਭਾਵੇਂ ਸਿੱਖਾਂ ਨੇ ਇੰਦਰਾ ਗਾਂਧੀ ਨੂੰ ਚੈਲੰਜ ਕੀਤਾ ਜਿਹਨੇ ਜਿਹੜਾ ਹਮਲਾ ਕੀਤਾ, ਪਰ ਉਹ ਇੱਕ ਲਿਮਿਟਡ ਸਕੋਪ ਰਿਹਾ। ਹਿਸਟਰੀ ਹਮੇਸ਼ਾ ਸਿੱਖਾਂ ਨੂੰ ਯਾਦ ਰੱਖੇਗੀ ਕਿ ਉਹਨਾਂ ਨੇ ਕਿਵੇਂ ਫਰੰਟ ਲਾਈਨ ਹੀਰੋਜ਼ ਆਫ ਦਾ ਫਾਰਮਰਸ ਮੂਵਮੈਂਟ। ਫਿਰ ਟੋ ਟੂ ਟੋ ਹੁਣ ਇਹ ਹੈ, ਮੈਂ ਸਮਝਦਾ ਵੀ ਸਾਰੇ ਸਮਝ ਰਹੇ ਨੇ ਕਿ ਇਸ਼ੂ ਹੈ ਕੀ। ਉਹਨਾਂ ਕਿਹਾ RSS ਐਂਡ ਭਾਰਤੀ ਜਨਤਾ ਪਾਰਟੀ ਗਵਰਨਮੈਂਟ with help from its campaigners like Kangana Ranaut are trying to portray Punjab Sikh farmers as Khalistani terrorists, but it won't be easy. The Sikh farmer youth are not only more educated, they are also globally spread out and can give a fitting reply to Hindutva army if the RSS BJP allow their loose cannons to go after them as they did against Kashmiris. After the abrogation of Article 370, India as a nation will be in danger. The Sikh farmers can fight the battle better than any other state's farming community in the country. ਉਹਨਾਂ ਨੇ ਕਿਹਾ ਜੀ ਇਹ ਜੋ ਕਸ਼ਮੀਰੀਆਂ ਦੇ ਨਾਲ ਕੀਤਾ, ਜੇ ਕੋਈ ਵਿਰੋਧ ਕਰਦਾ ਸੀ ਤਾਂ ਇਹਨਾਂ ਦੇ RSS ਔਰ ਇਹਨਾਂ ਦੇ ਗੂਨ ਉਹਨਾਂ ਦੇ ਪਿੱਛੇ ਪੈ ਜਾਂਦੇ ਸੀ, ਪਰ ਸਿੱਖਾਂ ਨੂੰ ਵੀ ਇਹਨਾਂ ਨੇ ਕੋਸ਼ਿਸ਼ ਕੀਤੀ। ਖਾਲਿਸਤਾਨੀ ਟੈਰਰਿਸਟ ਕੰਗਨਾ ਰਣੌਤ ਵਰਗੇ ਦਾ ਵੀ ਉਹਨੂੰ ਮੈਂਸ਼ਨ ਕੀਤਾ ਹੈ ਉਸ ਇਹਨਾਂ ਦੀ ਸਟੂਜ ਨੂੰ। ਲੇਕਿਨ ਉਹਨਾਂ ਕਿਹਾ ਵੀ ਐਤਕੀ ਈਜ਼ੀ ਨਹੀਂ ਹੋਏਗਾ, ਇਹ ਸਿੱਖ ਪੜ੍ਹੇ ਲਿਖੇ ਵੀ ਨੇ, ਦੁਨੀਆ ਭਰ ਚ ਨੇ, ਔਰ ਇਹ ਤੁਹਾਨੂੰ ਫਿਰ ਦੱਸਣਗੇ ਕਿ ਕੀ ਕਹਿਣਾ। ਇਹ ਚਾਹੁੰਦੇ ਕਿ ਵੀ ਹੁਣ ਤੁਸੀਂ ਪਾਸ ਕਰ ਲਿਆ, ਹੁਣ ਤੁਸੀਂ ਜਿਨ੍ਹਾਂ ਨੂੰ ਭੁੰਡਾਂ ਦੇ ਖੱਖਰ ਚ ਹੱਥ ਦਿੱਤੇ, they are equally aware of what might constitute as a political gimmick. Modi rushed to one of the gurdwaras in New Delhi and kneeled before Guru Granth Sahib, but the Sikh farmers know why he was doing it. They remained unmoved. ਉਹਨਾਂ ਕਿਹਾ ਵੀ ਇਹ ਵੀ ਹੁਣ ਆਪਣੀ ਜਿਹੜੀ ਹੈ ਉਸ ਕਿਸਮ ਦੀ ਨੌਟੰਕੀ ਤੇ ਆ ਗਏ ਨੇ, ਇੱਕਦਮ ਦੌੜਿਆ ਮੋਦੀ ਗੁਰਦੁਆਰੇ ਜਾ ਕੇ ਗੋਡੇ ਟੇਕ ਕੇ, ਪਰ ਸਿੱਖਾਂ ਦਾ ਕੋਈ ਅਸਰ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਅਸੀਂ ਸਮਝਦੇ ਤੁਹਾਡੀ ਹੈ ਡਰਾਮੇਬਾਜ਼ੀ। It is this awareness and conviction that has blunted the Hindutva attack on them and also made farmers from across India join them in movement. They understand the tactics deployed by the likes of Kangana, who repeatedly use terms like Khalistani terrorists.
ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਸਿੱਖਾਂ ਦੀ ਕਨਵਿਕਸ਼ਨ ਹੈ ਔਰ ਉਹ ਸਮਝਦੇ ਨੇ ਔਰ ਜਿਵੇਂ ਉਹਨਾਂ ਨੇ ਹੈਂਡਲ ਕਰ ਰਹੇ ਨੇ ਉਹਨਾਂ ਨੇ ਇਹਨਾਂ ਦਾ ਹਮਲਾ ਖੁੰਡਾ ਕਰ ਦਿੱਤਾ ਹੈ। ਔਰ ਇਸ ਸਾਰੇ ਚੋਂ ਹੁਣ ਜਿਹੜੇ ਬਾਕੀ ਭਾਰਤ ਦੇ ਕਿਸਾਨ ਵੀ ਮੂਵਮੈਂਟ ਨੂੰ ਜੁਆਇਨ ਕਰ ਰਹੇ ਨੇ ਉਹਨਾਂ ਨੂੰ ਇਹ ਸਮਝ ਆ ਗਈ ਹੈ ਕਿ ਵੀ ਇਹ ਕੰਗਨਾ ਵਰਗਿਆਂ ਤੋਂ ਇਹਨਾਂ ਨੂੰ ਟੈਰਰਿਸਟ ਬਣਾਉਣਾ ਖਾਲਿਸਤਾਨੀ ਇਹ ਖੇਡ ਕੀ ਹੈ। ਬਟ ਦਾ ਫਿਲਮ ਇੰਡਸਟਰੀ ਫਰਮ ਡਿਫਰੈਂਟ ਰੀਜਨਸ ਇਨਕਲੂਡਿੰਗ ਬਾਲੀਵੁੱਡ is turning towards the farmers' fight for justice and survival. They have rightly described the farmers as food soldiers of India. Without the farming soldiers producing food, there won't be standing soldiers on the border. The RSS BJP government never recognized the farm soldiers as nationalists, but only adored big business families as real nationalists. उन्होंने कहा भी हुण इहदा इंपैक्ट इवन ये है कि बॉम्बे ਜਾਂ ਜਿਹਨੂੰ ਬਾਲੀਵੁੱਡ ਕਹਿੰਦੇ ਨੇ ਉਹ ਵੀ ਫੇਵਰ ਚ ਨਿੱਤਰ ਰਹੇ ਨੇ ਔਰ ਉਹ ਵੀ ਕਹਿ ਰਹੇ ਨੇ ਕਿ ਜੀ ਇਹ ਤਾਂ ਅੰਨਦਾਤਾ ਫੂਡ ਸੋਲਜਰ ਨੇ। ਉਹਨਾਂ ਨੇ ਕਿਹਾ ਵੀ ਇਹ ਜਿਹੜੀ ਬੀਜੇਪੀ ਤਾਂ ਹੁਣ ਤੱਕ ਇਹਨਾਂ ਵਪਾਰੀਆਂ ਨੂੰ ਹੀ ਪੈਟਰੀਓਟ ਬਣਾਉਂਦੀ ਰਹੀ ਹੈ, ਉਹਨਾਂ ਨੇ ਇਹਨਾਂ ਨੂੰ ਤਾਂ ਖਾਲਿਸਤਾਨੀ ਟੈਰਰਿਸਟ ਬਣਾਉਣ ਤੱਕ ਗਏ ਨੇ। ਹੁਣ ਇੱਕ ਮੈਂ ਇਹ ਸਮਝਦਾ ਵੀ ਸਕਾਲਰਲੀ ਇਹ ਟਿੰਜ ਹੁੰਦੀ ਹੈ ਵੀ ਐਸਾ ਸਿੱਖਾਂ 'ਚ ਕੀ ਹੈ ਜਿਹੜਾ ਕਿ ਇਹਨਾਂ ਨੇ ਇਸ ਚੈਲੰਜ ਨੂੰ ਵੀ ਲਿਆ। ਸਿੱਖ ਧਰਮ ਦੀਆਂ ਜੜ੍ਹਾਂ 'ਚ ਕੀ ਹੈ? ਉਹਨੇ ਕਿਹਾ ਡਿਗਨਿਟੀ ਆਫ ਲੇਬਰ। Another reason why Sikh farmers have taken up the cudgels is to defend the labor which is accorded great dignity in Sikhism, and it has roots in relatively undermining of casteism amongst। ਉਹਨਾਂ ਨੇ ਕਿਹਾ ਜੀ ਇਹ ਇਸ ਲਈ ਵੀ ਹੈ ਕਿਉਂਕਿ ਸਿੱਖ ਧਰਮ ਦੀਆਂ ਜੜ੍ਹਾਂ ਦੇ ਵਿੱਚ ਜ਼ਾਤ ਪਾਤ ਨਹੀਂ ਹੈ। ਔਰ ਇਹ ਜਿਹੜਾ ਹੁਣ ਉਹਨਾਂ ਨੇ majority of Sikh farmers are Jats. Historically they belong to Shudra Varna who suffered indignities in the hands of Dwajas, Brahman, Baniya, Kshatriyas in United Punjab. Once Guru Nanak Sahib established Sikhism and his and other Sikh Gurus' teachings and hymns were compiled together into religious scripture Guru Granth Sahib, it laid the foundation for the community's liberation from Varna order and the indignity of labor। उन्होंने कहा जी ये ब्राह्मणवादियों ने ਤਾਂ ਖੇਤੀ ਕਰਨ ਵਾਲਿਆਂ ਨੂੰ ਸ਼ੂਦਰ ਬਣਾਇਆ ਹੋਇਆ ਸੀ, ਪਰ ਜਦੋਂ ਗੁਰੂ ਨਾਨਕ ਸਾਹਿਬ ਔਰ ਦੂਸਰੇ ਸਿੱਖ ਗੁਰੂਆਂ ਦੀਆਂ ਟੀਚਿੰਗਸ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ 'ਚ ਨੇ ਜਿਹੜੇ ਹੱਥੀਂ ਕਿਰਤ ਕਰਨ ਨੂੰ ਵਡਿਆਇਆ ਔਰ ਇਹਨਾਂ ਦੇ ਵਿੱਚ ਸਿੱਖਾਂ ਦੇ ਵਿੱਚ ਇਹ ਫਖਰ ਜਿਹੜਾ ਹੈ ਉਹ ਸਿੱਖ ਧਰਮ ਨੇ ਭਰਿਆ। ਔਰ ਉਹਨਾਂ ਨੇ ਕਿਹਾ ਵੀ ਫਿਰ ਸਿੱਖਾਂ ਨੇ ਫੈਸਲਾ ਕੀਤਾ ਕਿ ਇਹਨਾਂ ਦੇ ਵਰਣ ਆਸ਼ਰਮ ਤੋਂ ਜ਼ਾਤ ਪਾਤ ਤੋਂ ਅਸੀਂ ਨਿਜ਼ਾਤ ਪਾਈਏ। ਇਟ ਬ੍ਰੌਟ ਸੈਲਫ ਰਿਸਪੈਕਟ ਅਮੰਗਸ ਸ਼ੂਦਰਾ ਲੇਬਰਸ, changing their status from that of an undignified community in a hierarchical system into one of equal and dignified members. Today, no farming community of India is as self-respecting as that of Jat Sikhs. This is not to say that Dalit Sikhs, who are also known as Mazhabi Sikhs, do not face social discrimination in Punjab. They do. ਉਹਨਾਂ ਨੇ ਕਿਹਾ ਵੀ ਜੇ ਭਾਰਤ ਦੇ ਕਿਸਾਨਾਂ 'ਚ ਦੇਖਣਾ ਹੋਏ ਤਾਂ ਜਿੰਨਾ ਪ੍ਰਾਈਡ ਫਿਰ ਜੱਟ ਸਿੱਖਾਂ 'ਚ ਹੈ ਉਹਨਾਂ 'ਚ ਕੋਈ ਅਹਿਸਾਸੇ ਕੰਪਨੀ ਨਹੀਂ ਹੈ। ਉਹਨਾਂ ਨੇ ਕਿਹਾ ਵੀ ਇਹ ਠੀਕ ਹੈ ਕਿ ਦਲਿਤ ਜਿਹੜੇ ਸਿੱਖ ਨੇ ਅੱਜ ਅਜੇ ਵੀ ਉਹ ਕਾਸਟ ਦਾ ਸ਼ਿਕਾਰ ਹੁੰਦੇ ਨੇ, ਪਰ ਇਹ ਜਿਹੜਾ ਹੈ ਬਟ ਦ ਸਿੱਖ ਕਮਿਊਨਿਟੀ ਇਜ਼ ਨਾਟ ਐਜ਼ ਕਾਸਟਿਸਟ ਐਂਡ ਵਰਨ ਧਰਮਾ ਪ੍ਰੈਕਟੀਸ਼ਨਰਸ ਐਜ਼ ਹਿੰਦੂ ਤਵੀਜ਼ ਆਰ। ਪਰ ਸਿੱਖ ਸੁਸਾਇਟੀ ਦੇ ਵਿੱਚ ਉਸ ਕਿਸਮ ਦਾ ਜ਼ਾਤ ਪਾਤ ਨਹੀਂ ਹੈ ਜਿਵੇਂ ਹਿੰਦੂਤਵਾ ਦੇ ਵਿੱਚ ਹੈ। ਦਲਿਤ ਸਿੱਖਸ ਹੈਵ देयर ਓਨ ਰਵਿਦਾਸੀ ਗੁਰਦੁਆਰਾਸ ਅਰਾਊਂਡ ਦ ਵਰਲਡ। They are also fairly well educated than the Dalit community in any other part of India. They have an independent spiritual and social identity, though largely part of Sikhism. Although the Hindu Tavis want to portray Sikhism as part of Hinduism, their efforts don't bear much fruit because Sikhs realize these are just methods of copting Sikhism. Sikhism has already got global recognition as an independent religion। ਉਹਨੇ ਕਿਹਾ ਕਿ ਵੀ ਇਹ ਜਿਹੜਾ ਹੈ ਸਿੱਖਾਂ ਨੇ ਤੋਂ ਖੜਾ ਛਡਾ ਲਿਆ, ਭਾਵੇਂ ਦਲਿਤ ਸਿੱਖ ਜਿਹੜੇ ਨੇ ਉਹ ਸਿੱਖਿਜ਼ਮ ਦੇ ਦਾਇਰੇ 'ਚ ਹੀ ਨੇ, ਪੜ੍ਹੇ ਲਿਖੇ ਵੀ ਨੇ, ਦੁਨੀਆ ਭਰ 'ਚ ਉਹਨਾਂ ਨੇ ਆਪਣੇ ਗੁਰਦੁਆਰੇ ਬਣਾਏ ਨੇ, ਔਰ ਭਾਵੇਂ ਹਿੰਦੂਤਵੀ ਜਿਹੜੇ ਨੇ ਉਹ ਸਿੱਖਾਂ ਨੂੰ ਵੜਨਾ ਚਾਹੁੰਦੇ ਨੇ ਹਿੰਦੂਇਜ਼ਮ ਦੇ ਦਾਇਰੇ 'ਚ, ਪਰ ਇਹਦਾ ਇਹ ਨਤੀਜਾ ਨਹੀਂ ਨਿਕਲਦਾ ਕਿਉਂਕਿ ਆਲਰੇਡੀ ਸਿੱਖਾਂ ਨੇ ਦੁਨੀਆ ਭਰ 'ਚ ਆਪਣੇ ਧਰਮ ਦੀ ਇੱਕ ਅੱਡ ਮਜ਼ਹਬ ਵਜੋਂ ਪਛਾਣ ਨੂੰ recognize ਕਰਵਾ ਲਿਆ। Moreover, any Sikh with sufficient knowledge of Guru Granth Sahib, irrespective of gender, can become a Granthi, unlike in Hinduism। ਉਹਨਾਂ ਨੇ ਕਿਹਾ ਜੀ ਸਿੱਖਾਂ 'ਚ ਕੋਈ ਵੀ ਮਜ਼ਹਬ ਦਾ ਹੋਏ, ਔਰਤ ਵੀ ਹੋਏ ਭਾਵੇਂ, ਉਹ ਗ੍ਰੰਥੀ ਬਣ ਸਕਦੀ ਹੈ। Though Arya Samaj allows women priests to recite shlokas and perform marriages, there is no liberation for women
in labor participation in that sect too. ਉਹਨਾਂ ਨੇ ਕਿਹਾ ਜੀ ਹਿੰਦੂਆਂ 'ਚ ਇਮੈਜਿਨ ਕਰੋ ਇੱਕ ਸ਼ੂਦਰ ਜਿਹੜੀ ਆ ਉਹ ਮੰਦਰ ਦੀ ਪੰਡਤ ਲੱਗੇ, ਪੰਡਤ ਤਾਂ ਪੰਡਤ ਨਹੀਂ ਲੱਗਣਾ। ਬਿਲਕੁਲ। ਉਹਨਾਂ ਨੇ ਕਿਹਾ ਵੀ ਆਰੀਆ ਸਮਾਜ ਭਾਵੇਂ ਉਹਨਾਂ ਨੂੰ ਸ਼ੂਦਰਾਂ ਨੂੰ ਕਹਿੰਦਾ ਤੁਸੀਂ ਮੰਤਰ ਪੜ੍ਹ ਸਕਦੇ ਹੋ, ਪਰ ਉਹਨਾਂ ਦੀ ਪਾਰਟਿਸਿਪੇਸ਼ਨ ਲੇਬਰ ਦੇ ਵਿੱਚ ਖਾਣਾ ਬਣਾਉਣ 'ਚ ਉਹਦੇ 'ਚ ਉਹ ਨਹੀਂ ਵੜਨ ਦੇਣਗੇ। ਸੱਚ gender neutral involvement in spiritual and production process in Sikhism, unlike Hinduism, and their collective labor participation and efficiency in farm production made Punjab India's food basket. ਕਿ ਇਹੀ ਕਾਰਨ ਹੈ ਕਿ ਜਿੱਥੇ ਕਿਰਤ ਦੀ ਵਡਿਆਈ ਹੈ ਔਰ ਪੰਜਾਬ ਜਿਹੜਾ ਉਹ ਸਾਰੇ ਭਾਰਤ ਦੀ ਜਿਹੜੀ ਹੈ ਉਹ ਫੂਡ ਦੇਣ ਵਾਲਾ ਉਹਨਾਂ ਦੀ ਜਿਹੜੀ ਹੈ ਫੂਡ ਬਾਸਕਟ ਹੈ। The RSS BJP never called for such caste-free and gender-neutral participation in agrarian production. On the contrary, they emphasize on maintaining the parampara of Varn Dharma. ਉਹਨਾਂ ਨੇ ਕਿਹਾ ਜੀ ਸਿੱਖਾਂ ਦਾ ਕਿਵੇਂ ਮੁਕਾਬਲਾ ਕਰਨਗੇ, ਉਹ ਤਾਂ ਵਰਣ ਧਰਮ ਦੇ ਉੱਤੇ ਜ਼ਾਤ ਪਾਤ ਤੇ ਖੜੇ ਨੇ। ਸੋ ਜਿਹੜੀ ਪੰਜਾਬ ਦੀ ਸੋਲੀਡੈਰਿਟੀ ਹੈ ਸਿੱਖ ਕਿਸਾਨਾਂ ਦੀ, ਸਿੱਖੀ ਦੀ, ਫਿਰ ਪੰਜਾਬ ਦੀ, ਇਹ ਹੈ ਜਿਹੜੀ ਸਕਾਲਰਲੀ ਗੱਲ ਹੁੰਦੀ ਹੈ। ਬਹੁਤੇ ਉਤਲੇ ਉਤਲੀਆਂ ਗੱਲਾਂ ਕਰਦੇ ਨੇ, ਲੇਕਿਨ ਉਹਨੇ ਜੜ 'ਚ ਜਾ ਕੇ ਜਿਹੜਾ ਬ੍ਰਾਹਮਣਵਾਦ ਦੇ ਵਰਣ ਆਸ਼ਰਮ ਨੂੰ ਔਰ ਉਸ ਦੇ ਉੱਤੇ ਸੱਟ ਮਾਰੀ ਹੈ ਕਿ ਭਾਈ ਆਹ ਇਹਨਾਂ ਦੀ ਕਰਤੂਤ ਹੈ ਤੇ ਆਹ ਜਿਹੜਾ ਧਰਮ ਜਿਹੜੇ ਅੱਜ ਲੀਡਰ ਬਣ ਕੇ ਬੈਠ ਰਹੇ ਨੇ ਔਰ ਬਾਕੀ ਉਹਨਾਂ ਨੂੰ ਫੋਲੋ, ਇਹ ਉਹਨਾਂ ਦਾ ਇਹ ਹੈ। ਫਿਰ ਉਹਨਾਂ ਨੇ ਇਹ ਕਿਹਾ ਕਿ ਵੀ ਸਿੱਖਾਂ ਦੀ ਹੁਣ ਸੈਪਰੇਟ ਕਲਚਰਲ ਐਂਟੀਟੀ ਵੀ ਹੈ। ਦੇਖੋ ਸਕਾਲਰਲੀ ਗੱਲ ਹੈ, ਅਸੀਂ ਮਜ਼ਹਬ ਦੀ ਸੈਪਰੇਸ਼ਨ ਦੀ। ਉਹਨਾਂ ਨੇ ਕਿਹਾ the advancement of Punjab agriculture is rooted in the social base of everybody working on the farm with dignity. ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸਟੇਟਸ ਹੈ ਪੰਜਾਬ ਦੇ ਐਗਰੀਕਲਚਰ ਦਾ, ਕਿਉਂਕਿ ਹਰ ਕੋਈ ਕੰਮ ਕਰਨ ਵਾਲਾ ਇੱਕ ਡਿਗਨਿਟੀ ਔਰ ਮਾਣ ਦੇ ਨਾਲ ਕੰਮ ਕਰਦਾ, ਉੱਥੇ ਸ਼ੂਦਰ ਨਹੀਂ ਬਣਾਇਆ ਹੋਇਆ। Thus Punjab has evolved as a separate cultural entity within Indian federalism. The state produces a lot of wheat and milk, and the notion of car seva, labor service, even in gurdwaras, has attracted global attention. ਕਿ ਜਿਹੜੀ ਕਾਰ ਸੇਵਾ ਹੈ ਗੁਰਦੁਆਰਿਆਂ ਦੇ ਵਿੱਚ ਫੂਡ, ਇਹਨੇ ਅੱਜ ਦੁਨੀਆ ਦਾ ਧਿਆਨ ਖਿੱਚਿਆ ਔਰ ਇਹ ਜਿਹੜਾ ਇਸ ਨੇ ਪੰਜਾਬ ਨੂੰ ਇੱਕ ਕਲਚਰਲ ਐਂਟੀਟੀ ਦਿੱਤੀ ਹੈ, ਸੈਪਰੇਟ ਤਹਿਜ਼ੀਬੀ ਪਛਾਣ, ਬਾਕੀਆਂ ਨਾਲੋਂ ਵੱਖਰੀ। ਸਿੱਖ ਧਰਮ ਦੀ ਤਾਂ ਪਛਾਣ ਹੈ ਹੀ ਹੈ, ਇਵਨ ਪੰਜਾਬ ਦੀ ਵੀ। ਫਿਰ ਉਹਨਾਂ ਨੇ ਕਿਹਾ the gurdwaras, particularly the Golden Temple Amritsar, are known for their langars, where any visitor can have free food, and even rich members of Sikh community freely participate in labor. Such a culture of labor service without invoking the caste cultural indignity in temples is not there on the agenda of RSS BJP, even though their members and supporters routinely project themselves as authentic Hindu nationalists without promoting the dignity of labor by the nation's ruling class. No nation can develop. The government doles out slogans like Swachh Bharat, Atmanirbhar Bharat, but they would mean nothing without injecting the dignity of labor in the spiritual religious system. उनका नारे लाई जाओ स्वच्छ भारत आत्म, उन्होंने कहा भी ना तुसी तो है ही वर्ण आश्रम चो। और सिखा ने वो दरबार साहब अमृतसर हुए और जिथे भी सिख ने उन्होंने ਜਿਹੜੀ ਡਿਗਨਿਟੀ ਆਫ ਲੇਬਰ ਹੈ, ਉਹਨੇ ਕਿਹਾ ਆਰਐਸਐਸ ਬੀਜੇਪੀ ਸਲੋਗਨ ਦੇਣ ਵਾਲੇ ਤੁਸੀਂ ਕਿਵੇਂ ਆਪਣੀ ਥਾਂ ਬਣਾ ਸਕਦੇ ਹੋ ਜਿੱਥੇ ਇਹ ਵੈਲ ਰੂਟਡ ਹੈ ਸਿੱਖ ਧਰਮ ਦੇ ਵਿੱਚ ਔਰ ਕਲਚਰ 'ਚ। ਔਰ ਫਿਰ ਉਹਨਾਂ ਨੇ ਟੁਵਰਡਸ ਦਾ ਐਂਡ ਕਿਹਾ ਇਹ ਲਿਵਿੰਗ ਕੰਟਰਾਸਟ, ਸਿੱਖਿਜ਼ਮ ਲੇਜ਼ ਸਟ੍ਰੈਸ ਔਨ ਸਰਬੱਤ ਦਾ ਭਲਾ, ਵਰਕਿੰਗ ਟੁਵਰਡਸ ਦਾ ਕਾਮਨ ਗੁੱਡ ਆਫ ਆਲ, ਐਂਡ ਕਾਰ ਸੇਵਾ, ਡੂਇੰਗ ਫਿਜ਼ੀਕਲ ਵਰਕ ਫॉर ਦਾ ਕਾਮਨ ਗੁੱਡ। ਕਾਰ ਹੱਥ ਨੂੰ ਕਹਿੰਦੇ ਨੇ, ਹੱਥਾਂ ਨਾਲ ਸੇਵਾ ਕਰਨੀ, ਲੋਕਾਂ ਦੇ ਭਲੇ ਲਈ, ਭਲਾ ਸਭ ਦਾ ਕਰਨਾ। These two ideas are part of Guru Granth Sahib's spiritual ideology, which runs counter to the Varn Dharma ideology of the Hindutva forces. ਹਿੰਦੂਤਵਾ ਤਾਂ ਸ਼ੂਦਰ ਹੈ, ਟੱਚ ਕਰਨ ਨਾਲ ਭਿੱਟ ਜਾਂਦਾ ਹੈ, ਖਵਾਣਾ ਤਾਂ ਦੂਰ ਦੀ ਗੱਲ, ਨੇੜੇ ਨਹੀਂ ਲੱਗ ਸਕਦਾ। ਉਹਨਾਂ ਨੇ ਕਿਹਾ ਵੀ ਇਹ ਜਿਹੜਾ ਸਰਬੱਤ ਦਾ ਭਲਾ ਔਰ ਕਾਰ ਸੇਵਾ ਹੈ, ਉਹਨੇ ਤਾਂ ਸਿੱਖੀ ਨੂੰ ਲਿਆ ਕੇ ਉੱਪਰ ਖੜਾ ਕਰ ਦਿੱਤਾ। ਇਹ ਕਿਵੇਂ ਮੁਕਾਬਲਾ ਕਰ ਸਕਦੇ ਨੇ ਆਰਐਸਐਸ ਦੇ ਹਿੰਦੂਤਵਾ ਵਾਲੇ। The Sikh gurus established the concept of dignity of labor at a time when the idea was almost unknown to the Brahminical spiritual, social and political ideology. ਕਿ ਬ੍ਰਾਹਮਣਵਾਦ ਦੀ ਸਪਿਰਿਚੁਅਲ ਟ੍ਰੈਡੀਸ਼ਨ ਹੋਏ, ਸੋਸ਼ਲ ਹੋਏ, ਸਿਆਸੀ ਹੋਏ, ਉਹਦੇ 'ਚ ਤਾਂ ਸ਼ੂਦਰ ਦੇ ਲਈ ਕੋਈ ਥਾਂ ਹੀ ਨਹੀਂ ਸੀ। ਇੱਥੇ ਲਿਆ ਕੇ ਬਰਾਬਰ ਦੇ ਉੱਤੇ ਬਿਠਾ ਦਿੱਤਾ ਹੈ। ਜਾਂ the Shudra, Dalit farmers and laborers in Hindutva ideology are disrespected and considered undignified human beings
despite being the pillars of India's food production system outside Punjab. ਕਿ ਪੰਜਾਬ 'ਚ ਉਹਨਾਂ ਦੀ ਡਿਗਨਿਟੀ ਹੈ, ਪਰ ਬਾਹਰ ਵੀ ਜੋ ਕਣਕ ਝੋਨਾ ਤਾਂ ਭਾਰਤ ਸਾਰਾ ਹੀ ਪ੍ਰੋਡਿਊਸ, ਪਰ ਉਹਨਾਂ ਨੇ ਕਿਹਾ ਉਹਨਾਂ ਦਾ ਸਟੇਟਸ ਕੀ ਹੈ। ਔਰ ਇਹਨੂੰ ਹੀ ਜਦੋਂ ਅਲਾਮਾ ਇਕਬਾਲ ਨੇ ਆਪਣੀ ਨਜ਼ਮ ਨਾਨਕ ਜਿਹੜੀ ਬਾਂਗੇ ਦਰਾ ਕਿਤਾਬ 'ਚ ਹੈ, ਉਹਨਾਂ ਨੇ ਕਿਹਾ ਸੀ ਕਿ ਬ੍ਰਾਹਮਣਵਾਦ ਕੀ ਹੈ, ਔਰ ਰਾਈਟਲੀ ਉਹਨਾਂ ਨੇ ਆਈਡੈਂਟੀਫਾਈ ਕੀਤਾ ਸੀ ਕਿ ਆਹ शूदर के लिए हिंदुस्तान गम खाना है, दर्द इंसानी से इस बस्ती का दिल बेगाना है। और ਜਦੋਂ ਹੁਣ ਇਹ ਪ੍ਰੋਫੈਸਰ ਸਾਹਿਬ ਲੱਭ ਰਹੇ ਨੇ ਕਿ ਸਿੱਖੀ ਨੇ ਕਿਵੇਂ ਡਿਗਨਿਟੀ ਦਿੱਤੀ ਔਰ ਕਿਵੇਂ ਕੀਤਾ, ਔਰ ਅਲਾਮਾ ਇਕਬਾਲ ਨੇ ਜਦੋਂ ਇਹ ਕਿਹਾ ਸੀ ਕਿ ਫਿਰ ਉਠੀ ਆਖਰ ਸਦਾ तौहीद की पंजाब से, हिंद को एक मर्द कामिल ने जगाया ख्वाब से। ਹੁਣ ਇਹ ਮਰਦੇ ਕਾਮਲ ਦੀ ਕੌਮ ਹੈ ਜਿਹੜੀ ਅੱਜ ਦਿੱਲੀ ਨੂੰ ਘੇਰ ਕੇ ਬੈਠੀ ਹੈ, ਔਰ ਇਹ ਜਦੋਂ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਡਿਸਕਸ ਕਰ ਰਹੇ ਨੇ ਕਿ ਵੀ ਸਾਰੇ 1 ਬਿਲੀਅਨ 350 ਮਿਲੀਅਨ ਚੋਂ ਇਹੀ ਕੌਮ ਕਿਵੇਂ ਲੀਡਰ ਬਣ ਗਈ, ਇਹ ਹੈ ਸਾਡੇ ਗੁਰੂਆਂ ਦੀ ਕਮਾਈ। ਔਰ ਫਿਰ ਉਹਨਾਂ ਨੇ ਇਹ ਕਿਹਾ ਕਿ ਵੀ the Modi government has not done anything to change this fundamental belief of caste and varna and make farm work dignified in spiritual and social system. What it has done instead is brought laws that would allow monopolistic capitalists to exploit the poor farmers even though they never participate in the socio-economic changes or spend their wealth on the well-being of the people at large. कि already ਉਹ ਡਿਸਕ੍ਰਿਮੀਨੇਸ਼ਨ ਨੂੰ ਫੇਸ ਕਰ ਹੀ ਰਹੇ ਨੇ ਸੋਸਾਇਟੀ 'ਚ, ਹੁਣ ਉਹ ਲਿਆ ਕੇ ਅਮੀਰ ਵਾੜ ਦਿੱਤੇ ਨੇ ਜਿਹੜੇ ਉਹਨਾਂ ਨੂੰ ਫਰਦਰ ਐਕਸਪਲੋਇਟ ਕਰਨਗੇ। The Sikh farmers are now part of a strong global community with agrarian production knowledge as their backbone. ਕਿ ਸਿੱਖ ਹੁਣ ਦੁਨੀਆ ਭਰ ਦੇ ਵਿੱਚ ਨੇ ਔਰ ਉਹਨਾਂ ਦੀ ਜਿਹੜੀ ਖੇਤੀਬਾੜੀ ਦੀ ਬੈਕਗ੍ਰਾਉਂਡ ਹੈ ਉਹ ਉਹਨਾਂ ਦੀ ਰੀੜ੍ਹ ਦੀ ਹੱਡੀ ਹੈ। They have migrated to US, Canada and Australia to furrow the forest lands and have become respectable citizens of those countries. ਕਿ ਉਹਨਾਂ ਨੇ ਜਾ ਕੇ ਉਹਨਾਂ ਧਰਤੀਆਂ ਦੇ ਉੱਤੇ ਵੀ ਮਿਹਨਤ ਕਰਕੇ ਉਸ ਥਾਂ ਦੇ ਉੱਤੇ ਇੱਕ ਸਤਿਕਾਰਤ ਸ਼ਹਿਰੀ ਬਣੇ ਨੇ। They are a major political force in Canada. Now India must learn from them with humility, and the RSS BJP too must rein in its forces that are constantly working to demonize the Sikh community. ਉਹਨਾਂ ਕਿਹਾ ਇਹਨਾਂ ਦੇ ਪੈਰਾਂ 'ਚ ਬੈਠੋ, ਸਿੱਖਾਂ ਤੋਂ ਸਿੱਖੋ ਹੁਣ, ਬਜਾਏ ਕਿ ਜਿਹੜੇ ਤੁਸੀਂ ਆਪਣੇ ਛੱਡੇ ਹੋਏ ਨੇ ਟਰੋਲ ਉਹਨਾਂ ਦੇ ਮਗਰ ਪਾਉਣ ਦੇ ਲਈ ਜਿਹੜੇ ਡਿਮੋਨਾਈਜ਼ ਕਰਨਾ ਚਾਹੁੰਦੇ ਨੇ। The more they do that, the more they will be exposed before the world, not just in India. ਕਿ ਹੁਣ ਜੇ ਤੁਸੀਂ ਸਿੱਖਾਂ ਦੇ ਖਿਲਾਫ ਕੁਝ ਕਰੋਗੇ, ਆਪਣਾ ਜਿਹੜਾ ਭੱਦਾ ਚਿਹਰਾ ਦਿਖਾਓਗੇ, ਆਪਣਾ ਹੀ ਜਿਹੜਾ ਢਿੱਡ ਨੰਗਾ ਕਰੋਗੇ ਜੋ ਤੁਹਾਡੀ ਔਕਾਤ ਹੈ। ਔਰ ਇਹ ਪ੍ਰੋਫੈਸਰ ਸਾਹਿਬ ਜਿਹੜੇ ਨੇ ਇਹ ਪੋਲੀਟੀਕਲ ਥਿਓਰਿਸਟ ਨੇ, ਔਰ ਉਹਨਾਂ ਦੀ ਇੱਕ ਕਿਤਾਬ ਆ ਰਹੀ ਹੈ ਦਾ ਸ਼ੂਦਰਾਜ਼ ਵਿਜ਼ਨ ਫਾਰ ਏ ਨਿਊ ਪਾਥ, ਉਸ ਨੂੰ ਕਾਰਤਿਕ ਰਾਜਾ ਕਰੂਪਾ ਸਵਾਮੀ ਔਰ ਪੈਨਗੁਇਨ ਉਸ ਨੂੰ ਪਬਲਿਸ਼ ਕਰ ਰਿਹਾ। ਸੋ ਮੈਂ ਜਿਹੜਾ ਐਪਰੀਸ਼ੀਏਟ ਕਰਦਾ ਕਿ ਬਹੁਤ ਉਹਨਾਂ ਨੇ ਇਸ ਸਟਰਗਲ ਦੀ ਰੂਟ ਨੂੰ ਵੀ ਫੜਿਆ ਔਰ ਸਿੱਖੀ ਦੀਆਂ ਖੂਬਸੂਰਤੀਆਂ ਨੂੰ ਵੀ ਬੜੇ ਰਿਸਪੈਕਟੇਬਲ ਲਫ਼ਜ਼ਾਂ ਦੇ ਵਿੱਚ ਬਿਆਨਿਆ। ਜੀ ਰਾਜ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਾਥ ਲੈਣੇ ਬ੍ਰੇਕ। ਵਿਊਅਰਸ ਤੁਸੀਂ ਸਾਨੂੰ ਇਸੇ ਤਰ੍ਹਾਂ ਜੁੜੇ ਰਹਿਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।